Hi! Welcome to Bookbox. Don't forget to subscribe and tap the bell icon to get our latest videos. ਸਭ ਤੋਂ ਵੱਡਾ ਖਜ਼ਾਨਾ। ਲਿਖਾਰੀ ਅਮਿਤ ਗਰਗ। ਇੱਕ ਦਿਨ ਪੀਟਰ ਨੂੰ ਇੱਕ ਖਜ਼ਾਨੇ ਦਾ ਨਕਸ਼ਾ ਲੱਭਿਆ। ਓਹੋ, ਮੈਂ ਇਸ ਖਜ਼ਾਨੇ ਨੂੰ ਲੱਭਣ ਲਈ ਯਾਤਰਾ ਤੇ ਚੱਲ ਪਵਾਂ, ਉਹ ਖੁਸ਼ੀ ਨਾਲ ਚੀਕਿਆ। ਪੀਟਰ ਚੱਲ ਪਿਆ। ਉਸਨੇ ਲੰਬਾ ਸਫ਼ਰ ਤੈਅ ਕੀਤਾ ਤੇ ਅੰਤ ਵਿੱਚ ਇੱਕ ਜੰਗਲ ਵਿੱਚ ਪਹੁੰਚ ਗਿਆ। ਉੱਥੇ ਉਸਨੂੰ ਇੱਕ ਸ਼ੇਰ ਮਿਲਿਆ। ਤੂੰ ਤਾਕਤਵਰ ਤੇ ਦਲੇਰ ਹੈ, ਪੀਟਰ ਨੇ ਸ਼ੇਰ ਨੂੰ ਕਿਹਾ। ਕੀ ਤੂੰ ਮੇਰੇ ਨਾਲ ਚੱਲੇਂਗਾ ਇੱਕ ਖਜ਼ਾਨੇ ਨੂੰ ਲੱਭਣ? ਸ਼ੇਰ ਮੰਨ ਗਿਆ ਅਤੇ ਪੀਟਰ ਦੇ ਨਾਲ ਚੱਲ ਪਿਆ। ਜੰਗਲ ਬਹੁਤ ਸੰਘਣਾ ਸੀ ਅਤੇ ਉੱਥੇ ਹਨੇਰਾ ਵੀ ਬਹੁਤ ਸੀ। ਪੀਟਰ ਘਬਰਾ ਗਿਆ, ਪਰ ਸ਼ੇਰ ਨੂੰ ਆਪਣੇ ਨਾਲ ਵੇਖ ਕੇ ਅੱਗੇ ਵੱਧਦਾ ਗਿਆ। ਅਖੀਰ ਵਿੱਚ ਜਦੋਂ ਉਹ ਪਹਾੜ ਤੇ ਪਹੁੰਚੇ ਤਾਂ ਉਹਨਾਂ ਨੂੰ ਇੱਕ ਇੱਲ ਮਿਲੀ। ਤੇਰੀ ਨਜ਼ਰ ਬਹੁਤ ਤੇਜ਼ ਹੈ ਅਤੇ ਤੂੰ ਸਾਨੂੰ ਖਤਰੇ ਤੋਂ ਸਾਵਧਾਨ ਕਰ ਸਕਦੀ ਹੈ, ਪੀਟਰ ਨੇ ਇੱਲ ਨੂੰ ਕਿਹਾ। ਕੀ ਤੂੰ ਸਾਡੇ ਨਾਲ ਚੱਲੇਂਗੀ? ਅਸੀਂ ਖਜ਼ਾਨਾ ਲੱਭ ਰਹੇ ਹਾਂ। ਇੱਲ ਮੰਨ ਗਈ ਅਤੇ ਉਹਨਾਂ ਦੇ ਨਾਲ ਚੱਲ ਪਈ। ਪਹਾੜ ਉੱਚੇ ਤੇ ਪਥਰੀਲੇ ਸਨ। ਸ਼ੇਰ ਫਿਸਲ ਗਿਆ, ਪਰ ਪੀਟਰ ਕਾਫੀ ਫੁਰਤੀਲਾ ਸੀ। ਉਸਨੇ ਹੱਥ ਵਧਾ ਕੇ ਸ਼ੇਰ ਨੂੰ ਉੱਪਰ ਖਿੱਚ ਲਿਆ। ਇੱਲ ਆਪਣੀ ਤਿੱਖੀ ਨਿਗਾਹ ਨਾਲ ਉਹਨਾਂ ਦੇ ਹਰ ਕਦਮ ਤੇ ਨਜ਼ਰ ਰੱਖ ਰਹੀ ਸੀ। ਛੇਤੀ ਹੀ ਉਹ ਇੱਕ ਘਾਟੀ ਕੋਲ ਪਹੁੰਚ ਗਏ, ਜਿੱਥੇ ਉਹਨਾਂ ਨੂੰ ਇੱਕ ਭੇਡ ਮਿਲੀ। ਖਜ਼ਾਨੇ ਦੀ ਖੋਜ ਵਿੱਚ ਕੀ ਤੂੰ ਸਾਡਾ ਸਾਥ ਦੇਂਗੀ? ਪੀਟਰ ਨੇ ਭੇਡ ਤੋਂ ਪੁੱਛਿਆ। ਅਤੇ ਠੰਡ ਵਿੱਚ ਸਾਨੂੰ ਨਿੱਘ ਦੇਂਗੀ? ਭੇਡ ਮੰਨ ਗਈ ਤੇ ਉਹ ਪੀਟਰ, ਸ਼ੇਰ ਤੇ ਇੱਲ ਨਾਲ ਚੱਲ ਪਈ। ਇੱਕ ਸ਼ੀਤ ਲਹਿਰ ਉਸ ਅੰਤਹੀਨ ਮੈਦਾਨ ਨੂੰ ਚੀਰਦੀ ਹੋਈ ਉਸਦੇ ਆਰ-ਪਾਰ ਫੈਲ ਗਈ। ਉਹ ਸਾਰੇ ਭੇਡ ਨਾਲ ਜੁੜ ਗਏ, ਜਿਸ ਨੇ ਉਹਨਾਂ ਨੂੰ ਨਿੱਘ ਅਤੇ ਆਰਾਮ ਦਿੱਤਾ। ਫਿਰ ਉਹ ਇੱਕ ਰੇਗਿਸਤਾਨ ਵਿੱਚ ਪਹੁੰਚੇ, ਜਿੱਥੇ ਉਹਨਾਂ ਨੂੰ ਇੱਕ ਊਂਟ ਮਿਲਿਆ। ਤੂੰ ਤੇ ਰੇਗਿਸਤਾਨ ਦਾ ਜਹਾਜ਼ ਹੈ, ਪੀਟਰ ਨੇ ਊਂਟ ਨੂੰ ਕਿਹਾ। ਕੀ ਤੂੰ ਸਾਨੂੰ ਉਸ ਪਾਰ ਪਹੁੰਚਾਏਂਗਾ ਅਤੇ ਖਜ਼ਾਨੇ ਦੀ ਖੋਜ ਵਿੱਚ ਵੀ ਸ਼ਾਮਿਲ ਹੋਏਂਗਾ? ਊਂਟ ਮੰਨ ਗਿਆ। ਪੀਟਰ, ਸ਼ੇਰ ਤੇ ਭੇਡ ਊਂਟ ਉੱਤੇ ਸਵਾਰ ਹੋ ਗਏ ਅਤੇ ਖੁਸ਼ੀ ਨਾਲ ਉਸ ਵਿਸ਼ਾਲ ਰੇਗਿਸਤਾਨ ਨੂੰ ਪਾਰ ਕਰਨ ਲਈ ਚੱਲ ਪਏ। ਇੱਲ ਵੀ ਨਾਲ ਸੀ, ਜੋ ਸਫ਼ਰ ਦਾ ਆਨੰਦ ਉੱਪਰੋਂ ਲੈ ਰਹੀ ਸੀ। ਊਂਟ ਤੇਜ਼ੀ ਨਾਲ ਦੌੜਨ ਲੱਗਾ। ਹਰ ਕੋਈ ਖੁਸ਼ੀ ਨਾਲ ਉਤਸ਼ਾਹਿਤ ਸੀ। ਊਂਟ ਦੀ ਪਿੱਠ ਤੇ ਰੇਗਿਸਤਾਨ ਦੀ ਯਾਤਰਾ ਕਰਨੀ ਕਾਫੀ ਰੋਮਾਂਚਕ ਸੀ। ਅੰਤ ਵਿੱਚ ਪੰਜੋ ਸਮੁੰਦਰ ਕਿਨਾਰੇ ਪਹੁੰਚ ਗਏ, ਜਿੱਥੇ ਉਹਨਾਂ ਨੂੰ ਇੱਕ ਕੱਛੂ ਮਿਲਿਆ। ਕੀ ਤੂੰ ਸਾਨੂੰ ਸਮੁੰਦਰ ਦੇ ਉਸ ਪਾਰ ਪਹੁੰਚਾਏਂਗਾ? ਪੀਟਰ ਨੇ ਕੱਛੂ ਨੂੰ ਪੁੱਛਿਆ। ਅਸੀਂ ਖਜ਼ਾਨੇ ਦੀ ਖੋਜ ਵਿੱਚ ਹਾਂ, ਕੱਛੂ ਮੰਨ ਗਿਆ ਤੇ ਉਹ ਪੀਟਰ, ਸ਼ੇਰ, ਇੱਲ, ਭੇਡ ਤੇ ਊਂਟ ਨਾਲ ਚੱਲ ਪਿਆ। ਤੇਜ਼ ਲਹਿਰਾਂ ਕਾਰਨ ਇਹ ਟੋਲੀ ਤਕਰੀਬਨ ਡੁੱਬਣ ਵਾਲੀ ਸੀ, ਪਰ ਕੱਛੂ ਦੀ ਕੁਸ਼ਲਤਾ ਨੇ ਉਹਨਾਂ ਨੂੰ ਦੂਜੇ ਪਾਸੇ ਪਹੁੰਚਾਇਆ। ਉੱਥੇ ਉਹਨਾਂ ਨੂੰ ਇੱਕ ਉੱਲੂ ਮਿਲਿਆ। ਉੱਲੂ ਨੇ ਚੁਸਤੀ ਨਾਲ ਕਿਹਾ, ਵਧਾਈ ਹੋਵੇ, ਤੁਸੀਂ ਤਾਂ ਖਜ਼ਾਨਾ ਲੱਭ ਲਿਆ ਹੈ। ਕਿੱਥੇ ਹੈ ਉਹ ਖਜ਼ਾਨਾ? ਸਾਰੇ ਹੈਰਾਨੀ ਨਾਲ ਬੋਲ ਪਏ। ਤੁਸੀਂ ਸਾਰਿਆਂ ਨੇ ਮਿਲ ਕੇ ਜੰਗਲ ਪਾਰ ਕੀਤਾ, ਤੁਸੀਂ ਪਹਾੜਾਂ ਤੇ ਚੜ੍ਹੇ, ਤੁਸੀਂ ਘਾਟੀ ਦਾ ਸਾਹਮਣਾ ਕੀਤਾ, ਤੁਸੀਂ ਰੇਗਿਸਤਾਨ ਵਿੱਚ ਵੀ ਡਟੇ ਰਹੇ,
ਤੇ ਤੁਸੀਂ ਸਮੁੰਦਰ ਨੂੰ ਵੀ ਪਾਰ ਕੀਤਾ। ਤੁਸੀਂ ਇਹ ਕਦੇ ਨਾ ਕਰ ਸਕਦੇ ਜੇ ਇੱਕ ਦੂਜੇ ਦੇ ਨਾਲ ਨਾ ਹੁੰਦੇ। ਉਹ ਸਾਰੇ ਇੱਕ ਦੂਜੇ ਵੱਲ ਵੇਖਣ ਲੱਗੇ ਅਤੇ ਉਹਨਾਂ ਨੇ ਮਹਿਸੂਸ ਕੀਤਾ ਕਿ ਉੱਲੂ ਸਹੀ ਸੀ। ਉਹਨਾਂ ਨੇ ਮਿੱਤਰਤਾ ਨੂੰ ਲੱਭ ਲਿਆ ਸੀ। ਸੱਚਮੁੱਚ ਜੋ ਉਹਨਾਂ ਨੂੰ ਮਿਲਿਆ ਉਹ ਸਭ ਤੋਂ ਵੱਡਾ ਖਜ਼ਾਨਾ ਸੀ। Hey there! Don't forget to like and share this video. Also, please leave your comments below.